हैलो मेरी यूट्यूब फैमिली, की हाल चाल है तुहाडे सारिआं दा। उम्मीद करता हाँ कि तुसीं सारे ही घैंट होवोगे। दोस्तों वैसे टाइटल तो तुहानूं पता लग ही गया होना वा कि हाँ मैं जा रहा अज अमृतसर दे साडा पिंड दे विच। तो मैं सुने हैगा कि वो जगह 12 एकड़ दे विच फैली हुई है, तो उत्थे ज़्यादा तुहानूं पंजाबी कल्चर वगैरह देखण नूं मिलेगा। पिंड तरह ही बनाया होया वा उन्होंने सारा, एक तरह का जिदा कि पिंड दे विच सारी चीज़ां होंदियां ने। बाकी उत्थे जाने हैं, मैं भी फर्स्ट टाइम जाना, उत्थे एक्सप्लोर करेंगे कुछ नवा अज, देखते हैं की हैगा वा उत्थे। बाकी उत्थे दे टिकट प्राइस वगैरह उन्दे विच की इंक्लूड हैगा वा वो मैं तुहानूं उत्थे जाके ही दस पाऊंगा। सो बिना टाइम वेस्ट किए आओ चलते हैं साडा पिंड अमृतसर। बाकी दी गल्लां होणगियां हुण बाद। हाँ जी दोस्तों, हुण आपां पहुँच चुके हैं जी साडा पिंड दे अंदर, ते हुण मैं तुहानूं ओवरव्यू कराना इत्थे दा। टिकट प्राइस वगैरह भी तुहानूं मैं अगे दस दवां, पहला आपां अंदर चलते हैं फटाफट ते देखते हैं की हैगा वा। ये रहे अपने गुरी भाजी, गर्मी बहुत है यार। वैसे यह कंसैप्ट मैनूं लगता वधिया बनाया पंजाबी कल्चर ही। आ देख लो पिछे आ घड़े चो पानी आ रहा, मतलब गर्मी इन्नी है दिल ते करदा पानी पी लवां, बट कोई गल नहीं, अंदर जाके आपां कुछ खाने पीने, क्योंकि टिकट दे विच ही अपना लंच इंक्लूड हैगा वा। प्राइसिस मैनूं थोड़े जिहे हाई लगे जो हैगे ने, बट कोई गल नहीं। सत श्री अकाल बापू जी, की हैगा जी? ये पुराने जमाने का, पुराने जमाने का थिएटर है जी, हम थिएटर देखांगे असीं। ये अपने गुरी भाजी देख रहे हैं, ये है जी पुराने जमाने का थिएटर जी। दोस्तों आ देख सकते हो तुसीं साडा पिंड का मंजा, मैं कहना है मंजा इन्ना वड्डा कि पूरा इत्थे पिंड ही आके बह जाए। चेक करो तुसीं, झोना पा जा रहे हैं उधर, वो भी कुछ पिंड टाइप के बनाया है मिट्टी के घर वगैरह, तो उधर जाके देखते हैं हम अंदर की है वा अपने। सत श्री अकाल बापू जी, की है जी अंदर होने दे? अच्छा जी, चलो जी ए अंदर है जी, ठंडी लस्सी, मक्की की रोटी, सरसों का साग, आओ फिर देखते हैं की है आप भी। हाँ जी, यह देख सकते हो दोस्तों तुम, इधर बन रही अपनी ताजी ताजी मक्की की रोटी, तो नाल है सरसों का साग। सत श्री अकाल बेबे जी, और की बना रहे हो? ये है जी अपना सरों का साग, मक्की की रोटी, जिन्हें पंजाबी फीलिंग लैनी है पूरी इत्थे आ जाए, पूरी पिंड वाली फीलिंग आएगी। नाल तुहानू पियाने आपां उधर ठंडी ठंडी लस्सी, इधर चेक करो तुसीं, इधर मिलेगी तुहानू ठंडी ठंडी लस्सी ताजी ताजी। ते दे अंदर हैगा जी अपना, ये तो तूड़ी वाला कोठा जिदा कहिंदे आ ना पंजाबी च, ये सारी तूड़ी हैगी इहदे विच। नज़ारा बड़ा एंड है, तो अपने गुरी भाजी भी अपनी फोटोग्राफी च लगे हुए हैं। पूरा इधर मिट्टी के घर वांगू बनाया हुआ है, तो इधर लोग अपने कर रहे हैं इंजॉय सरों का साग ते मक्की की रोटी। ਸਾਡਾ ਪਿੰਡ ਬਣਿਆ ਕਦੋਂ ਹੈ? बापू जी ना गल्ला करके बापू जी ना गल्ला करके इतना मजा आ रहा है, दिन लंघ जाना पर बापू की गल्ला नहीं मुकनी है। ये भी टाइम नहीं कदी कदी मिलता, अजकल तो मिलता ही नहीं है, ना वो पिंड की सत्था रह गई, ना वो थोड़ी रौनक रह गई, सारे ना माहौल रह गए। सही गल है जी, बाकी बापू जी बहुत वधिया लगा तुहानू मिलके, चलते हैं जी हुण आपां। सत श्री अकाल जी, वाह जी, धन्यवाद जी, धन्यवाद। हाँ जी दोस्तों, हुण आपां उधरों बाहर आ चुके हैं, आपां सरों का साग मक्की की रोटी तो नहीं खाधी क्योंकि आपां बिल्कुल फुल पैक हैगे हां, आपां उतों कुलचे खा के आए सी। बाकी लस्सी पीती, लस्सी किदां दी लगी? बहुत वधिया है जी, हर एक बंदा जरूर ट्राई करे जदों वी इत्थे विजिट करदा। भाई जरूर ट्राई करना इत्थे दी लस्सी जदों भी तुसीं आओगे। तो बाकी हुण आपां होर अंदर एक्सप्लोर करन जा रहे हैं, देखदे की हैगा वा, नाल तुहानूं भी दिखाने आ। सो बाकी दी गल्लां बाद चो, आओ फटाफट चलते हैं दूजी थां। हाँ जी दोस्तों, आप एंटर किए, इतने हैगी है जी शगना की फुलकारी, कुड़ियां नू वाह वाह
ਸੂਟਾਂ ਦਾ ਸ਼ੌਂਕ ਹੁੰਦਾ ਤੇ ਫੁਲਕਾਰੀ ਲੈਣ ਦਾ ਇੱਥੇ ਆ ਕੇ ਤੁਸੀਂ ਆਪਣੇ ਸ਼ੌਂਕ ਪੂਰੇ ਕਰ ਸਕਦੇ ਹੈਗੇ ਹੋ ਫੁਲਕਾਰੀ ਵਗੈਰਾ ਦੇ। ਲਓ ਵੀ ਜਿਹਨੂੰ ਕੋਈ ਪਸੰਦ ਆ ਚੀਜ਼ ਲੈ ਵੀ ਸਕਦੇ ਹੋ ਜੀ। ਦੋਸਤੋ ਇਹ ਹੈਗੀ ਹੈ ਜੀ ਆਪਣੀ ਆਟੇ ਦੀ ਚੱਕੀ ਤੇ ਦੇਖੋ ਪੁਰਾਣੇ ਜ਼ਮਾਨੇ ਦੇ ਬਰਤਨ ਪਏ ਹੋਏ ਨੇ ਇੱਧਰ ਉਹ ਖੜਾ ਜੀ ਬੰਬੂ ਘਾਟ ਉੱਥੇ ਵੀ ਜਾਵਾਂਗੇ ਹੁਣੇ ਅਸੀਂ ਤੇ ਇਹਦੇ ਅੰਦਰ ਦੇਖਦੇ ਹਾਂ ਹੁਣ ਆਪਾਂ ਕੀ ਹੈਗੀ ਹੈ। ਇਹ ਜੀ ਇੱਕ ਮੰਜਾ ਬਣਿਆ ਹੋਇਆ ਜੀ ਇਹ ਹੈਗੀ ਹੈ ਜੀ ਗੇਹੂੰ ਆਪਣੀ ਕਣਕ ਗੁੱਤ ਚ ਪਰਾਂਦਾ ਤੇਰੀ ਗੁੱਤ ਚ ਪਰਾਂਦਾ ਨਾਲੇ ਹੱਥ ਚ ਰੁਮਾਲ ਆ ਇਹ ਹੈਗੀ ਹੈ ਜੀ ਆਪਣੀ ਗੁੱਤ ਦਾ ਪਰਾਂਦਾ। ਹਾਂ ਗੁਰੀ ਭਾਈ ਕਿੱਦਾਂ ਲੱਗ ਰਿਹਾ ਫਿਰ ਇਹ ਵੀ ਆਪਣੀ ਫੋਟੋਗ੍ਰਾਫੀ ਕਰਨ ਲੱਗਾ ਹੋਇਆ ਵਾ ਪਰ ਚਲੋ ਵਧੀਆ ਜਗ੍ਹਾ ਆਏ ਆ ਤੇ ਫੋਟੋਗ੍ਰਾਫੀ ਬਣਦੀ ਵੀ ਹੈਗੀ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ ਕੀ ਹੈ ਅੱਛਾ ਜੀ ਦਿਖਾਓ ਹਾਂ ਮਾੜੀ ਚਲਾ ਕੇ ਇਹਦੇ ਨਾਲ ਕੀ ਹੁੰਦਾ ਸੀ ਇਹ ਜੀ ਮਸ਼ੀਨ ਜਿੱਦਾਂ ਪੁਰਾਣੇ ਟਾਈਮ 'ਚ ਖੇਸ ਚੱਦਰ ਵਗੈਰਾ ਬਣਦੀ ਸੀਗੀ ਇਹ ਉਹ ਚੀਜ਼ ਹੈਗੀ ਹੈ ਇਹ ਬਾਪੂ ਜੀ ਹੁਣੇ ਸਾਨੂੰ ਚਲਾ ਕੇ ਦਿਖਾਉਣਗੇ। ਹਾਂ ਜੀ ਦੋਸਤੋ ਇਹ ਰਿਹਾ ਸਾਡੇ ਪਿੰਡ ਦਾ ਬੰਬੂ ਕੱਟ ਜੀ ਇਹ ਇੱਥੇ ਲਿਖਿਆ ਹੋਇਆ ਜੀ ਮੈਂ ਵੱਡਾ ਹੋ ਕੇ ਟਰੱਕ ਬਣਾਂਗਾ ਗੁਰੂ ਰਾਖਾ ਓਏ ਹੋਏ ਪਿਆਰ ਹੋ ਜਾਏਗਾ ਹਸਮਤ ਪਗਲੀ ਪਿਆਰ ਹੋ ਜਾਏਗਾ ਸੱਚੀ ਪਿਆਰ ਤੇ ਹੋਈ ਜਾਣਾ ਤੁਹਾਨੂੰ ਇਸ ਜਗ੍ਹਾ ਨਾਲ ਜਦੋਂ ਤੁਸੀਂ ਇੱਥੇ ਆਓਗੇ ਤੇ ਹੁਣ ਹੈਗਾ ਜੀ ਇੱਧਰ ਆਪਣਾ ਬਰਾਤ ਘਰ ਜ਼ਿਮੀਦਾਰ ਹਵੇਲੀ ਵਿਲੇਜ ਫੇਅਰ ਤੇ ਇੱਧਰ ਨੂੰ ਹੈਗਾ ਆਪਣਾ ਰੈਸਟੋਰੈਂਟ ਇੱਧਰ ਵੀ ਆਪਾਂ ਕਰਾਂਗੇ ਐਕਸਪਲੋਰ ਪਹਿਲਾਂ ਆਪਾਂ ਜਾ ਰਹੇ ਹਾਂ ਇੱਧਰ ਇੱਧਰ ਅੰਦਰ ਗਾਣੇ ਗੁਣੇ ਚੱਲ ਰਹੇ ਨੇ ਡੀਜੇ ਲੱਗਾ ਹੋਇਆ ਜੇ ਤੁਸੀਂ ਨੱਚਣਾ ਤੇ ਨੱਚ ਸਕਦੇ ਹੋ ਜੀ ਦੋਸਤੋ ਤੁਸੀਂ ਪੰਜਾਬ ਆਓ ਤੇ ਤੁਹਾਨੂੰ ਫੁਲਕਾਰੀ ਤੇ ਪੰਜਾਬੀ ਜੁੱਤੀ ਨਾ ਲੈ ਕੇ ਜਾਓ ਤੇ ਫਿਰ ਪੰਜਾਬ ਦਾ ਟ੍ਰਿਪ ਤੁਹਾਡਾ ਅਧੂਰਾ ਹੈ ਇੱਥੇ ਤੁਸੀਂ ਪੰਜਾਬੀ ਜੁੱਤੀ ਆ ਕੇ ਵੀ ਆਪਣਾ ਲੈ ਸਕਦੇ ਹੈਗੇ ਹੋ। ਸਤਿ ਸ਼੍ਰੀ ਅਕਾਲ ਮੈਡਮ ਕਿੰਨੇ ਕਿੰਨੇ ਦੀ ਜੁੱਤੀ ਹੈ ਮੈਡਮ ਇੱਥੋਂ ਇਹ ਸਾਰੀ 400 ਤੋਂ ਸਟਾਰਟ ਹੋ ਜਾਂਦੀ ਹੈ ਤੁਸੀਂ ਆ ਕੇ ਇੱਥੇ ਲੈ ਸਕਦੇ ਹੋ ਆਪਣੀ ਮਨਪਸੰਦ ਦੀ ਜਿਹੜੀ ਵੀ ਤੁਹਾਨੂੰ ਮੈਚਿੰਗ ਆਪਣੇ ਸੂਟਾਂ ਦੇ ਹਿਸਾਬ ਨਾਲ ਸਹੀ ਲੱਗੇ। ਇਹ ਦੇਖੋ ਜੀ ਇੱਧਰ ਬਾਪੂ ਜੀ ਬੈਠੇ ਹੋਏ ਨੇ ਆਹ ਤਾਂ ਮੈਨੂੰ ਸੀਡੀ ਲੱਗਦੀ ਹੈ ਓਹੋ ਇੱਧਰ ਤਾਂ ਸਾਰਾ ਬੋਲੀਵੁੱਡ ਆਇਆ ਪਿਆ ਜੀ ਚੈੱਕ ਕਰੋ ਤੁਸੀਂ ਧਰਮਿੰਦਰ ਹੋਰ ਕਿਹੜੇ ਕਿਹੜੇ ਹੀਰੋ ਹੈਗੇ ਨੇ ਇਹ ਅਮਰੀਸ਼ ਪੁਰੀ ਸਾਹਿਬ ਅਕਸ਼ੇ ਕੁਮਾਰ ਆਪਣੇ ਵਿਨੋਦ ਖੰਨਾ ਸਾਹਿਬ ਫੇਮਸ ਪੰਜਾਬੀ ਪਰਸਨੈਲਿਟੀਜ ਇਨ ਹਿੰਦੀ ਸਿਨੇਮਾ ਉਹ ਚੈੱਕ ਕਰੋ ਜੀ ਪੁਰਾਣੇ ਜ਼ਮਾਨੇ ਦੇ ਕੈਮਰੇਸ ਆਓ ਜੀ ਪੰਜਾਬੀ ਡਰੈਸ ਵਿੱਚ ਫੋਟੋ ਖਿਚਵਾਓ ਜੇ ਤੁਸੀਂ ਕੁੜਤਾ ਪਜਾਮਾ ਪਾ ਕੇ ਪੱਗ ਪਾ ਕੇ ਫੋਟੋ ਵਗੈਰਾ ਖਿਚਵਾਉਣੀ ਹੈ ਪੱਗ ਬਣਵਾਉਣੀ ਹੈ ਅਤੇ 50 ਰੁਪਏ ਹੈਗੇ ਨੇ ਤੁਸੀਂ ਇੱਥੇ ਇੱਕ ਪੱਗ ਵੀ ਬੰਨ ਸਕਦੇ ਹੋ ਅਤੇ ਆਪਣੇ ਬੋਡੀ ਬਿਲਡਰ ਭਾਅ ਜੀ ਚੈੱਕ ਕਰੋ ਤੁਸੀਂ ਫੋਟੋ ਖਿਚਾਉਂਦੇ ਹੋ ਹੁਣ ਇੱਥੇ ਆਪਾਂ। ਸਤਿ ਸ਼੍ਰੀ ਅਕਾਲ ਬਾਪੂ ਜੀ ਕੀ ਹੈਗਾ ਬਾਪੂ ਜੀ ਇੱਥੇ ਇਹ ਹੈਗਾ ਜੀ ਆਪਣੇ ਸਰਪੰਚ ਦਾ ਘਰ ਅਤੇ ਸਤਿ ਸ਼੍ਰੀ ਅਕਾਲ ਬੇਬੇ ਜੀ ਨਹੀਂ ਨਹੀਂ ਖਾਣੀ ਨਹੀਂ ਇਹ ਹੈਗੀ ਹੈ ਜੀ ਬਾਜਰੇ ਦੀ ਖਿਚੜੀ ਦੇਸੀ ਘਿਓ 'ਚ ਜੇ ਤੁਸੀਂ ਖਾਣੀ ਹੈਗੀ ਹੈ ਫਿਲਹਾਲ ਮੈਂ ਤਾਂ ਖਾਣੀ ਨਹੀਂ ਹੈਗੀ ਗੁਰੀ ਖਾਣੀ ਤੂੰ ਅਤੇ ਗੁਰੀ ਨੇ ਵੀ ਨਹੀਂ ਖਾਣੀ ਹੈਗੀ ਅਤੇ ਇੱਧਰ ਆਪਣਾ ਪਿੰਡ ਟਾਈਪ ਵੀ ਬਣਿਆ ਹੋਇਆ ਹੈ ਇਹ ਵੈਸੇ ਸਰਪੰਚ ਦਾ ਘਰ ਹੈ ਜੀ ਇੱਦਾਂ ਕਿਹਾ ਜਾਂਦਾ ਵਾ ਇਹ ਹੈਗਾ ਜੀ ਆਪਣਾ ਮੰਜਾ ਬਾਕੀ ਹੁਣ ਦੇਖਦੇ ਅੰਦਰ ਜਾ ਕੇ ਕੀ ਹੈਗਾ ਸਰਪੰਚ ਦੇ ਘਰ ਦੇ ਵਿੱਚ ਲਓ ਜੀ ਸਰਪੰਚ ਦੇ ਘਰ 'ਚ ਤਾਂ ਰੌਣਕਾਂ ਹੀ ਬੜੀਆਂ ਨੇ ਚੈੱਕ ਕਰੋ ਤੋ ਅਲਮਾਰੀਆਂ ਵਾਵਾਂ ਭਰੀਆਂ ਹੋਈਆਂ ਸਰਪੰਚ ਜੀ ਨੇ ਅਤੇ ਇਹ ਹੈ ਜੀ ਚਰਖਾ ਕੱਤਿਆ ਹੋਇਆ ਇਹ ਬੈੱਡ ਹੈ ਜੀ ਬੈੱਡ ਕੀ ਮਤਲਬ ਮੰਜਾ ਟਾਈਪ ਹੀ ਹੈ ਆਪਣਾ ਅਤੇ ਮਨ ਲੱਗਦਾ ਗਲਾਸ ਵਗੈਰਾ ਹੈਗੇ ਨੇ ਸਰਪੰਚ ਸਾਹਿਬ ਦੇ ਪਤਾ ਨਹੀਂ ਕਿਹੜੇ ਸਰਪੰਚ ਦੇ ਇਹ ਨਹੀਂ ਪਤਾ ਅਤੇ ਇਹ ਸੰਦੂਕ ਤਾਂ ਹੁੰਦੀ ਹੁੰਦੀ ਹੈ ਜੀ ਹਰ ਪਿੰਡ ਦੇ ਵਿੱਚ ਬਾਪੂ ਜੀ ਕੀ ਹੈਗਾ ਬਾਪੂ ਜੀ ਅੱਛਾ ਇਹ ਡਾਕ ਹੈ ਪੁਰਾਣੇ ਜ਼ਮਾਨੇ 'ਚ ਇਹ ਡਾਕ ਲੱਗਦੀ ਹੁੰਦੀ ਸੀ ਇਹ ਜੀ ਸਟੈਂਪਾਂ ਹੈਗੀਆਂ ਅਤੇ ਅੱਛਾ ਜੀ ਉਹ ਵੈਸੇ ਦੇਖੋ ਸਟੈਂਪ ਲੱਗੀ ਹੋਈ ਹੈ ਅਤੇ ਬਾਪੂ ਜੀ ਇਹ ਕੀ ਹੈ ਇਹ ਟ੍ਰੇਨ ਦੀ ਟਿਕਟ ਹੈ ਇਹ ਹੈਗੇ ਜੀ ਦੇਖੋ ਜੀ ਦਿੱਲੀ ਟੂ ਅੰਮ੍ਰਿਤਸਰ ਦੀ ਟ੍ਰੇਨ ਦੀ ਟਿਕਟ ਹੈਗੀ ਹੈ ਇਹ ਵੀ ਦਿੱਲੀ ਟੂ ਅੰਮ੍ਰਿਤਸਰ ਦੀ ਇਹ ਬਾਪੂ ਜੀ ਆਹ ਚੈੱਕ ਕਰੋ ਜੀ ਇਹ ਬੰਬੇ ਦੀ ਟਿਕਟ ਇਹ ਹੈਗੀ ਆਪਣੀ ਇੰਡੀਆ ਦੀ ਸਟੈਂਪ ਅਤੇ ਇੱਦਾਂ ਟਿਕਟ ਛਪਦੀ ਹੁੰਦੀ ਸੀ ਟਾਈਪ ਰਾਈਟਰ ਹੈ ਜੀ ਇਹ ਠੀਕ ਹੈ ਬਾਪੂ ਜੀ ਇਹ ਹੈਗਾ ਪ੍ਰਿੰਟਰ
ਇਹ ਜੀ ਚਿੱਠੀਆਂ ਜਦੋਂ ਜਾਂਦੀ ਹੁੰਦੀ ਪੁਰਾਣੇ ਜ਼ਮਾਨੇ 'ਚ, ਅੱਜ ਕੱਲ੍ਹ ਤਾਂ ਕੰਪਿਊਟਰ ਆ ਗਏ ਹੈਗੇ ਨੇ, ਪਰ ਪੁਰਾਣੇ ਜ਼ਮਾਨੇ 'ਚ ਉਰਦੂ 'ਚ ਇੱਦਾਂ ਚਿੱਠੀਆਂ ਲਿਖੀ ਜਾਂਦੀ ਸੀ, ਇੱਦਾਂ ਹੀ ਜਾਂਦੇ ਸੀ ਬੰਡਲ ਦੇ ਮੰਡਲ। ਇਹ ਜੀ ਪੁਰਾਣੇ ਜ਼ਮਾਨੇ ਦਾ ਬਈ ਖਾਤੇ, ਅਕਾਊਂਟਸ ਜਿਹਨੂੰ ਆਪਾਂ ਕਹਿੰਦੇ ਹੈਗੇ ਹਾਂ, ਮਨੀਮ ਅਕਾਊਂਟਿੰਗ ਵਗੈਰਾ ਇੱਦਾਂ ਲਿਖੀ ਜਾਂਦੀ ਸੀ। ਕਿਹੜੀ ਭਾਸ਼ਾ ਸਰ? ਲੰਡੇ ਭਾਸ਼ਾ ਹੈਗੀ ਹੈ ਜੀ ਇਹ, ਵੈਸੇ ਮੈਨੂੰ ਵੀ ਨਹੀਂ ਪਤਾ ਕਿਹੜੀ ਹੁੰਦੀ ਹੈ। ਇਹ ਸੰਦੂਕ 'ਤੇ ਜੀ ਹਰ ਪਿੰਡ 'ਚ ਹੁੰਦਾ ਹੀ ਹੁੰਦਾ ਵਾ। ਇਹ ਕੀ ਬਾਪੂ ਜੀ? ਅੱਛਾ ਜੀ, ਜਦੋਂ ਇਹ ਕੋਲੇ ਨਾਲ ਆਪਣੀ ਟ੍ਰੇਨ ਚੱਲਦੀ ਸੀ ਨਾ, ਇਹ ਹੈਗੀ ਹੈ ਜੀ ਲਾਲ ਬੱਤੀ, ਸਿਗਨਲ ਵਗੈਰਾ ਹੁੰਦਾ ਸੀ ਇਹਦੇ ਨਾਲ। ਹਾਂਜੀ ਦੋਸਤੋ, ਹੁਣੇ ਤੁਸੀਂ ਨਜ਼ਾਰੇ ਦੇਖੇ ਹੈਗੇ ਨੇ ਆਪਣਾ ਸਾਡਾ ਪਿੰਡ ਦੇ, ਤੁਸੀਂ ਪੰਜਾਬੀ ਕਲਚਰ ਦੇ ਵਿਊਜ਼ ਦੇਖ ਲਏ ਹੈਗੇ ਨੇ। ਹੁਣ 2 ਵੱਜ ਗਏ ਹੈਗੇ ਨੇ, ਹੁਣ ਟਾਈਮ ਹੈਗਾ ਪੇਟ ਪੂਜਾ ਕਰਨ ਦਾ, ਲੰਚ ਲੰਗਰ ਸ਼ੁਰੂ ਹੋ ਚੁੱਕਾ ਵਾ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਟਿਕਟ ਦੇ ਅੰਦਰ ਇੰਕਲੂਡ ਹੁੰਦਾ ਵਾ ਆਪਣਾ ਲੰਚ, ਸੋ ਚੱਲਦੇ ਹਾਂ ਅੰਦਰ ਪੇਟ ਪੂਜਾ ਕਰਦੇ ਹਾਂ। ਦੱਸੂਗਾ ਮੈਂ ਤੁਹਾਨੂੰ ਕੀ ਆਈਟਮਾਂ ਸੀ ਅੰਦਰ ਜਾ ਕੇ ਦਿਖਾਊਂਗਾ, ਅਤੇ ਰਿਵਿਊਜ਼ ਵੀ ਦੇ ਦੇਵਾਂਗਾ ਕਿੱਦਾਂ ਦਾ ਸੀ ਖਾਣਾ। ਸੋ ਪਹਿਲਾਂ ਕਰਦੇ ਹਾਂ ਹੁਣ ਪੇਟ ਪੂਜਾ, ਅਤੇ ਬਾਕੀ ਦੀ ਗੱਲਾਂ ਹੋਣਗੀਆਂ ਹੁਣ ਬਾਅਦ 'ਚ। ਹਾਂਜੀ ਦੋਸਤੋ, ਇਹ ਹੈਗਾ ਸਾਡਾ ਪਿੰਡ ਦਾ ਜਿਹੜਾ ਲੰਚ ਏਰੀਆ, ਇੱਥੇ ਡਿਨਰ ਲੰਚ ਵਗੈਰਾ ਹੁੰਦਾ ਹੈ, ਅਤੇ ਉੱਧਰ ਬੂਫੇ ਲੱਗਾ ਹੋਇਆ ਜਿੰਨਾ ਤੁਸੀਂ ਖਾਣਾ ਆਪਣੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਬਾਕੀ ਦੇਖਦੇ ਹਾਂ ਉੱਥੇ ਕੀ ਆਈਟਮਾਂ ਹੈਗੀਆਂ ਇਹਨਾਂ ਕੋਲ, ਅਤੇ ਇਹ ਆਪਣਾ ਟੇਬਲ, ਅਤੇ ਗੁਰੀ ਭਾਅ ਜੀ ਆਪਣੇ ਸਨੈਪਚੈਟ ਬਣਾ ਰਹੇ ਨੇ। ਚਲੋ ਪਹਿਲਾਂ ਪੇਟ ਪੂਜਾ ਕਰਦੇ ਹਾਂ, ਪਲੇਟ ਚੱਕਦੇ ਹਾਂ, ਦੇਖਦੇ ਕੀ ਹੈਗਾ, ਅਤੇ ਫਿਰ ਬਾਕੀ ਦੀ ਗੱਲਾਂ ਬਾਅਦ 'ਚ ਕਰਦੇ ਹਾਂ। ਇੱਧਰ ਦੇਖ ਸਕਦੇ ਹੋ, ਉੱਧਰੋਂ ਪਲੇਟ ਚੱਕਣੀ ਆ ਆਪਾਂ। ਇਹ ਸੈਲਡ ਵਗੈਰਾ ਹੈਗਾ, ਪਾਪੜ, ਇਹ ਰਾਇਤਾ ਹੈਗਾ, ਪਨੀਰ ਹੈਗਾ ਜੀ, ਆਪਣਾ ਦਾਲ ਮੱਖਣੀ ਹੈ, ਮਿਕਸ ਵੈੱਜ ਹੈ ਜੀ, ਹੈ ਇਹ ਹੈਗਾ ਜੀ ਆਪਣਾ ਕੌਰਨ ਪਾਲਕ, ਠੀਕ ਹੈ ਜੀ। ਇੱਧਰ ਚਾਵਲ ਵਗੈਰਾ ਹੈਗਾ, ਅਤੇ ਇੱਧਰ ਆਪਣੀ ਸਵੀਟ ਡਿਸ਼ ਵਗੈਰਾ ਹੈਗੀ ਹੈ। ਬੂਫੇ ਸਿਸਟਮ ਹੈ, ਤੁਸੀਂ ਜਿੰਨਾ ਮਰਜ਼ੀ ਖਾ ਪੀ ਸਕਦੇ ਹੈਗੇ ਹੋ, ਪਰ ਮੈਂ ਤੁਹਾਨੂੰ ਇਹ ਰਿਕਮੈਂਡ ਕਰਾਂ ਕਿ ਵੇਸਟ ਨਾ ਕਰੀਓ, ਜਿੰਨਾ ਤੁਸੀਂ ਖਾਣਾ ਉਨਾ ਹੀ ਪਾਈਓ, ਠੀਕ ਹੈ। ਵੈਸੇ ਮੇਰਾ ਅਟੈਕ ਤਾਂ ਪਨੀਰ 'ਤੇ ਹੀ ਹੋਣ ਵਾਲਾ ਜੀ। ਹਾਂਜੀ ਦੋਸਤੋ, ਹੁਣ ਆਪਾਂ ਖਾਣਾ ਬਾਲਿਆ, ਦੇਖ ਸਕਦੇ ਹੋ ਮੈਂ ਮਿਕਸ ਵਿੱਚ ਪਾਈ ਹੈ, ਅਤੇ ਪਨੀਰ ਦੀ ਸਬਜ਼ੀ ਪਾਈ ਹੈ, ਨਾਲ ਆਪਣਾ ਪਾਪੜ ਸੈਲਡ, ਅਤੇ ਹੈਗਾ ਜੀ ਆਪਣਾ ਬਟਰ ਨਾਨ, ਅਤੇ ਨਾਲ ਚਾਵਲ। ਬਾਕੀ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿੱਦਾਂ ਦਾ। ਹਾਂਜੀ ਗੁਰੀ ਭਾਈ, ਕਿੱਦਾਂ ਟੇਸਟ? ਗੁਰੀ ਭਾਈ ਨੂੰ ਤਾਂ ਵਧੀਆ ਲੱਗਾ, ਬਾਕੀ ਮੈਂ ਵੀ ਟੇਸਟ ਕਰਕੇ ਤੁਹਾਨੂੰ ਰਿਵਿਊਜ਼ ਦਿੰਦਾ ਵਾ ਉਹਨੇ। ਚਲੋ ਕਰਦੇ ਹਾਂ ਪਹਿਲੇ ਪੇਟ ਪੂਜਾ, ਅਤੇ ਫਿਰ ਬਾਕੀ ਓਵਰਵਿਊ ਤੁਸੀਂ ਦੇਖ ਸਕਦੇ ਹੋ ਉੱਥੇ ਰੈਸਟੋਰੈਂਟ ਦਾ। ਵਧੀਆ ਬਣਾਇਆ ਹੋਇਆ ਇਹਨਾਂ ਨੇ, ਏਸੀ ਹੈਗਾ ਪੂਰਾ, ਠੰਡਕ ਪੂਰੀ ਕੀਤੀ ਹੋਈ ਹੈ। ਹਾਂਜੀ ਦੋਸਤੋ, ਹੁਣੇ ਆਪਾਂ ਖਾਣਾ ਖਾ ਕੇ ਬਾਹਰ ਨਿਕਲ ਆਏ ਹਾਂ। ਮੈਨੂੰ ਤਾਂ ਬਹੁਤ ਹੀ ਵਧੀਆ ਲੱਗਾ ਇਹਨਾਂ ਦੀ ਸਰਵਿਸ, ਜੋ ਖਾਣਾ ਵਗੈਰਾ ਸੀਗਾ। ਬਾਕੀ ਗੁਰੀ ਭਾਈ ਕਿੱਦਾਂ ਲੱਗਾ ਤੁਹਾਨੂੰ? ਬਹੁਤ ਵਧੀਆ ਸੀ, ਵਧੀਆ ਲੱਗਾ। ਸ਼ਾਹੀ ਪਨੀਰ ਅਤੇ ਮਿਕਸ ਵੈੱਜ ਟੇਸਟ ਬਹੁਤ ਵਧੀਆ, ਸ਼ਾਹੀ ਪਨੀਰ ਅਤੇ ਮਿਕਸ ਵੈੱਜ ਇਹਨੂੰ ਵਧੀਆ ਲੱਗਾ। ਮੈਨੂੰ ਵੀ ਪਨੀਰ ਹੀ ਕਾਫੀ ਜ਼ਿਆਦਾ ਵਧੀਆ ਲੱਗਾ, ਵੈਸੇ ਪੰਜਾਬੀਆਂ ਨੂੰ ਵੈਸੇ ਵੀ ਪਨੀਰ ਹੀ ਜ਼ਿਆਦਾ ਵਧੀਆ ਲੱਗਦਾ ਹੈਗਾ, ਨੋਰਮਲ ਜੀ ਗੱਲ ਹੈਗੀ ਆ। ਬਟ ਹਾਂ, ਓਵਰਆਲ ਇਟ ਵਾਸ ਗੁੱਡ, ਸਰਵਿਸ ਬਹੁਤ ਅੱਛੀ ਸੀ ਇਹਨਾਂ ਦੀ। ਮਤਲਬ ਜਿਹੜੇ ਅੰਦਰ ਵੇਟਰ ਹੈਗੇ ਸੀ, ਉਹ 2-2 ਮਿੰਟ ਬਾਅਦ ਹੀ ਤੁਹਾਨੂੰ ਆ ਕੇ ਪੁੱਛ ਰਹੇ ਸੀਗੇ ਕਿ ਭਾਜੀ ਕੁਛ ਚਾਹੀਦਾ, ਭਾਜੀ ਕੁਛ ਚਾਹੀਦਾ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਉਹਨਾਂ ਦੀ ਸਰਵਿਸ ਨੂੰ ਇੱਕ ਵਾਰੀ ਸਲੂਟ ਹੈਗਾ, ਕਿਉਂਕਿ ਉਹ ਦਿਨ ਰਾਤ ਲੱਗੇ ਨੇ ਮਿਹਨਤ ਕਰ ਰਹੇ ਨੇ ਸਾਡੇ ਲਈ, ਸਾਨੂੰ ਅੱਛੀ ਸਰਵਿਸ ਦੇਣ ਦੇ ਲਈ। ਸੋ ਉਹਨਾਂ ਲਈ ਇੱਕ ਥੰਬਸ ਅਪ ਆਉਂਦਾ ਹੈਗਾ ਵਾ। ਬਾਕੀ ਖਾਣਾ ਗੁੱਡ ਸੀਗਾ, ਤੁਸੀਂ ਵੀ ਆ ਕੇ ਇੱਥੇ ਜ਼ਰੂਰ ਖਾਈਓ, ਪਨੀਰ ਅਤੇ ਬਾਕਮਾਲ ਸੀਗਾ। ਸੋ ਹੁਣ ਚੱਲਦੇ ਹਾਂ, ਬਾਕੀ ਥੋੜ੍ਹਾ ਜਿਹਾ ਓਵਰਵਿਊ ਕਰਦੇ ਹੈਗੇ ਜੋ ਰਹਿ ਗਿਆ, ਅਤੇ ਫਿਰ ਆਪਾਂ ਵਾਪਸੀ ਨਿਕਲਣਾ ਜਲੰਧਰ ਲਈ। ਚਲੀਏ ਗੁਰੀ ਭਾਅ ਜੀ, ਚਲੋ ਓਵਰਵਿਊ ਕਰਦੇ ਹਾਂ ਥੋੜ੍ਹੀ ਦੇਰ, ਅਤੇ ਫਿਰ ਆਪਾਂ ਜਲੰਧਰ ਨਹੀਂ ਨਿਕਲਾਂਗੇ, ਠੀਕ ਹੈ ਜੀ। ਟ੍ਰੇਨ ਦਾ ਵੀ ਤੁਹਾਨੂੰ ਥੋੜ੍ਹਾ ਓਵਰਵਿਊ ਕਰਾ ਦਾਂਗੇ, ਮਤਲਬ ਸ਼ੋਰਟ ਸ਼ੋਰਟ ਦਿਖਾ ਦੇਵਾਂਗੇ, ਠੀਕ ਹੈ। ਮਿਲਦਾ ਵਾ ਤੁਹਾਨੂੰ ਹੁਣ ਫਿਰ ਮੈਂ ਬਾਅਦ 'ਚ। ਓਏ ਹੋਏ, ਹਾਂਜੀ ਦੋਸਤੋ, ਇਹ ਹੈਗਾ ਜੀ ਸਕੂਟਰ, ਅਤੇ ਦੇਖੋ ਆਪਣਾ ਬੰਦਾ ਖੜ੍ਹਾ, ਉਹ ਵਿਚਾਰੀ ਦੁਖੀ ਲੱਗ ਰਹੀ ਹੈ, ਔਰ ਇਹ ਲਿਖਿਆ ਹੈਗਾ ਆਏ ਹੈ ਲੈ, ਫਿਰ ਖਰਾਬ ਹੋ ਗਿਆ। ਹਿੰਦੀ ਮੈਂ ਬਤਾ ਦੂੰ, ਮਤਲਬ ਇਸਕਾ ਹੈ ਕਿ ਇਹ ਸਕੂਟਰ ਵਿਚਾਰੇ ਕਾ ਫਿਰ ਸੇ ਖਰਾਬ ਹੋ ਗਿਆ, ਔਰ ਯੇ ਇਸਕੀ ਵਾਈਫ ਜੋ ਹੈ ਬੜੀ ਦੁਖੀ ਹੋ ਗਈ ਹੈ ਇਸਕੇ ਸਕੂਟਰ ਸੇ। ਭਾਜੀ ਸਕੂਟਰ ਛੱਡ ਕੇ ਹੁਣ ਐਕਟਿਵਾ ਲੈ ਲਓ ਤੁਸੀਂ, ਸਕੂਟਰ ਨਹੀਂ ਚੱਲਦਾ ਹੁਣ ਤੁਹਾਡੇ ਤੋਂ। ਉਹ ਜੀ ਆਹ ਦੇਖ ਸਕਦੇ ਹੋ ਤੁਸੀਂ, ਇਹ ਬੇਬੇ ਚੋਰੀ ਹੈਗੀ ਹੈ, ਤਾਜ਼ਾ ਤਾਜ਼ਾ ਦੁੱਧ। ਆਹ ਵੀ ਚੀਜ਼ ਵਧੀਆ ਬਣਾਈ ਹੋਈ ਹੈ ਵੈਸੇ। ਹਾਂਜੀ ਇਹ ਦੇਖ ਸਕਦੇ ਹੋ ਤੁਸੀਂ, ਬੌਬੀ ਫਿਲਮ ਦੀ ਜਿਹੜੀ ਬਾਈਕ ਹੈਗੀ ਹੈ ਨਾ, ਉੱਦਾਂ ਹੀ ਇੱਥੇ ਰੱਖੀ ਹੋਈ ਹੈ, ਤੁਸੀਂ ਬਹਿ ਕੇ ਇੱਥੇ ਫੋਟੋ ਫੋਟੋ ਕਰਾ ਸਕਦੇ ਹੋ। ਅਤੇ ਇਹ ਹੈਗਾ ਜੀ ਆਪਣਾ ਡਾਕ ਘਰ, ਠੀਕ ਹੈ ਜੀ। ਇੱਥੇ ਆ ਰਿਹਾ ਜੀ ਡਾਕ ਆਪਣਾ, ਅਤੇ ਆ ਰਿਹਾ ਜੀ ਪੁਰਾਣੇ ਜ਼ਮਾਨੇ ਦਾ ਫੋਨ, ਅਤੇ ਤੁਸੀਂ ਜਿਸ ਨੂੰ ਮਿਲਾਉਣਾ। ਅਤੇ ਹੈਲੋ, ਆਵਾਜ਼ ਨਹੀਂ ਆ ਰਹੀ ਭਾਅ ਜੀ, ਚੈੱਕ ਕਰੋ ਤੁਸੀਂ, ਦੇਖੀਏ ਘੁੰਮਦਾ ਕਿ ਨਹੀਂ। ਨਹੀਂ ਇਹ ਘੁੰਮਦਾ ਨਹੀਂ ਹੈ, ਓਏ ਹੋਏ ਇੱਦਾਂ ਮਿਲਾਓ ਵੀ ਫਿਰ ਦਿੱਲੀ ਦਾਲੀ ਫੋਨ, ਜਿੱਥੇ ਮੈਂ ਤਾਂ ਕਨੇਡਾ ਹੀ ਮਿਲਾਊਂਗਾ ਜੀ ਫੋਨ, ਕਨੇਡਾ ਮਿਲ ਜੂਗਾ। ਹੈਲੋ ਭਾਅ ਜੀ, ਕਨੇਡਾ ਫੋਨ ਮਿਲ ਜੂਗਾ ਇੱਥੋਂ? ਕਹਿੰਦੇ ਜੀ ਕਨੇਡਾ ਨਹੀਂ ਮਿਲਣਾ ਹੈਗਾ, ਤੁਸੀਂ ਇੰਡੀਆ ਹੀ ਰਹੋ। ਦੇਖ ਲਓ ਜੀ, ਇਹ ਸਬਸਿਡੀ ਵਾਲੀ ਗੇਮ ਆਪਾਂ ਬਚਪਨ 'ਚ ਬੜੀ ਖੇਲੀ ਹੈ, ਤੁਸੀਂ ਵੀ ਖੇਲੀ ਹੋਣੀ ਸਾਰਿਆਂ ਨੇ। ਮੈਨੂੰ ਇਹ ਸੱਪ ਤੋਂ ਸਿੱਧਾ ਜਿਹੜਾ ਉੱਤੇ ਆ ਕੇ ਗੀਟੀ ਆਉਂਦੀ ਸੀ ਨਾ ਸਾਡੀ, ਇਹ ਗੀਟੀ ਤੋਂ ਸਿੱਧਾ ਬੰਦਾ ਥੱਲੇ ਆ ਜਾਂਦਾ ਸੀ, ਉਦੋਂ ਬੜਾ ਦੁੱਖ ਲੱਗਦਾ ਸੀ ਮੈਨੂੰ ਬਚਪਨ 'ਚ, ਬਹੁਤ ਖੇਲੀ ਅਸੀਂ ਇਹ ਗੇਮ। ਇੱਧਰ ਦੇਖ ਸਕਦੇ ਹੋ, ਉਸ ਤੋਂ ਫੜ ਕੇ ਤੁਸੀਂ ਫੋਟੋ ਖਿਚਾ ਸਕਦੇ ਹੈਗੇ ਹੋ। ਹੈ ਚੈੱਕ ਕਰੋ ਜੀ ਆਪਣਾ ਚਮਕੀਲਾ ਭਾਅ ਜੀ, ਸੁਰਜੀਤ ਮਿੰਦਰਖੀਆ ਭਾਅ ਜੀ, ਅਤੇ ਹੈਗੀ ਹੈ ਜੀ ਦੇਖੋ ਤੁਸੀਂ, ਇਹ ਪੁਰਾਣੇ ਜ਼ਮਾਨੇ ਦਾ ਟੇਪ ਰਿਕਾਰਡਰ, ਚੈੱਕ ਕਰੋ ਤੁਸੀਂ, ਇਹ ਸਾਰੇ ਮਿਊਜ਼ੀਕਲ ਇੰਸਟਰੂਮੈਂਟ ਹੈਗੇ ਨੇ।
ਇੱਥੇ ਲਿਖਿਆ ਜੀ ਇਹਨਾਂ ਨੂੰ ਹੱਥ ਨਾ ਲਗਾਓ ਡੋ ਨਾਟ ਟੱਚ ਜੋ ਆਪਣੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਵਾਹਿਗੁਰੂ ਭਲੀ ਕਰੇ ਸਾਰਿਆਂ ਦੇ ਉਹ ਚਿਮਟਾ ਵੀ ਹੈਗਾ ਜੀ ਇੱਧਰ ਆਹ ਚੱਕੋ ਜੀ ਛੱਜ ਮੰਜੀਰੇ ਆ ਆਪਣਾ ਚਿਮਟਾ ਇਹ ਪੁਰਾਣੇ ਜ਼ਮਾਨੇ ਦਾ ਮਿਊਜ਼ਿਕ ਜਿਹੜਾ ਆਪਾਂ ਵਜਾਉਂਦੇ ਹੁੰਦੇ ਸੀਗੇ ਇਹ ਹੈਗਾ ਜੀ ਸੈਕਸੋਫੋਨ ਆਹ ਇਹ ਮੇਰਾ ਫੇਵਰੇਟ ਢੋਲ ਹੈਗਾ ਜੀ ਇੱਥੇ ਸਤਿਗੁਰਾਂ ਨੇ ਆਪ ਪਾਈਆਂ ਔਰ ਸਤਿਗੁਰਾਂ ਨੇ ਸਤਿਗੁਰਾਂ ਕੋਲੋਂ ਖਾਲਸੇ ਨੇ ਆਪ ਮੰਗੀਆਂ ਨੇ ਵਾਹ ਬਾਈ ਵਾਹ ਮਹਾਰਾਜ ਜੀ ਨੇ ਫੌਜ ਪੈਦਾ ਕੀਤੀ हाँ जी दोस्तों हुने तुसी ओवरव्यू देख लिया सारा तुहानू मैं दिखाता साडा पंजाब जिहड़ा अमृतसर दे विच हैगा हुण फाइनली मैं तुहानू टिकट प्राइस दस दवां इहदा टिकट प्राइस हैगा जी 750 रुपए पर परसन एडल्ट लई ते 600 रुपए हैगा जी चिल्ड्रन दे लई मॉर्निंग 10 बजे तो लैके राती 10 बजे तक खुला रहिंदा वा 7 बजे तो बाद इत्थे एंट्री नहीं हुंदी शाम नू ते टिकट दे विच दोस्तों इनकलूड होएगा तुहाडा लंच वगैरह जदों शाम नू आउंदे हो ते डिनर वगैरह हुंदे च इनकलूड होएगा लंच वगैरह में की सीगा मैं तुहानू दिखाई दिता डिनर च भी मोस्ट प्रोबली यही होएगा थोड़ा बहुत डिफरेंस होएगा जो होएगा तो बाकी ओवरऑल ठीक है बहुत वड्डा एक दिन तुहानू पूरा चाहिए इत्थे घूमन दे लई फ्री टाइम कढ़ के आना जरूरी हैगा बट परसनली जो मैं तुहानू दसा ना तो मैनू 750 रुपए वैसे थोड़ा जिहा ज़्यादा लगा अपनी जलंधर वाली हवेली भी हैगी है रंगला पंजाब उत्थे भी हैगा उहदी घट है बिठाए वड्डा बहुत है ये गल हैगी है इस करके शायद 750 रुपए हैगा बट परसनली मैंने थोड़ा जहा ज़्यादा लगा बट कोई गल नहीं हूँ घूमना है सी तो घूम के ही जाना है सी कोई चक्कर नहीं है सो हूँ फटाफट चलते हैं आप रेलवे स्टेशन अमृतसर के उतों ट्रेन पकड़ के वापस चलते हैं अपने शहर जलंधर फिर बाकी की गल्ला हूँ अगे जाके करते हैं थोड़ा जहा ब्लॉग होर कंटिन्यू कर लवेंगे अगे फिर एंड कर देवे चलो मिलता वा तुम फिर हूँ मैं बाद च जी दोस्तों आप पहुँच चुके हैं हूँ अमृतसर स्टेशन ट्रेन साड़ी डिपार्ट होने वाली है 2 मिनट रह गए हैं फटाफट पहुँच गया जनरल कोच भी बिल्कुल लगे हैगा वा ये सो फ्रेंड्स ट्रेन साड़ी फाइनली डिपार्ट हो चुकी है अमृतसर तो अमृतसर की जर्नी अपनी इतने ही खत्म होती है हूँ जा रहे हैं वापस अपने शहर जलंधर नूं वो खड़ी है जी सामने शताब्दी एक्सप्रैस जो शाम को दिल्ली जाएगी 5:30 बजे सॉरी इतों निकलेगी अमृतसर तो और भी जर्नी मैं की हुई है वह ब्लॉग भी मैं पाया हुआ तुम देख सकते हो मेरे चैनल पर फ्रेंड्स वैसे मैं रेल जर्नीस बहुत पसंद है ने वैसे आने वाले टाइम के मैं ब्लॉग कर वाला वा ट्रेन का बहुत जल्दी एक जा रही अपनी ट्रेन जी दोस्तों हूँ आप पहुँच चुके हैं जी अपने शहर वापस जलंधर तो हूँ आप घरों घर ही जाने थक बहुत चुके हैं मैंने तो ट्रेन च भी नींद आ रही थी मैं सोचा कि थोड़े होर शॉट लाऊंगा पर नींद ही इन्नी आ गई गुरी भाई तो अपने बिल्कुल सो गए थे सो चलते हैं घर यार रेस्ट वगैरह करते हैं बाकी वीडियो में जिन्ना हो सके शेयर कर दियो जी लाइक कर दियो कमेंट भी कर दियो चैनल भी कर लियो सबसक्राइब तो मिलता मैं तुम्हें अगले ब्लॉग के बहुत जल्दी थैंक यू सो मच गाइज फॉर वॉचिंग दिस ब्लॉग एंड स्टे सेफ।